भगवंत मान ने पार्टी तो दूरियां बना रखी ने, पर लेकिन वर्कर लगातार भगवंत मान के घर आके उन्होंने मिल रहे हैं, क्योंकि वह कह रहे हैं कि भगवंत मान को सीएम चेहरे वजो बुलाने जाए, पर भगवंत मान के घर के बाहर का दृश्य उन्होंने दिखा रहे हैं कि किस तरह बड़ी गिनती में जो समर्थक इतने आ रहे हैं उन्होंने खाण पीन का प्रबंध किया जा रहा है। जिहड़े आलू पकौड़ा जो ब्रैड पकौड़ा जोड़ा बन रहा है, हलवाई जोड़े इतने वो लगाए गए हैं, तो जो जो पूरे पंजाब तो वर्कर ने जोड़े वो आके मिल रहे हैं, उन्होंने रहन सहन के लिए जोड़ा कह सकते हैं प्रबंध किया गया, चाह पानी का प्रबंध किया गया, भावें कि बारिश हो रही है। बापू जी किमें देखते हो गए अज बड़े लोग कट्ठे च लोग आ रहे हैं, पर फिर भी उन्हें बहुत वधिया काम कर रहे हैं, सारा कुछ खा रहे हैं, लोग वधिया काम कर रहे हैं, वोटों वोटों बारे हम सारी सलाह कर रहे हैं, जो सारी काम हम वधिया चलूगा। बिल्कुल, क्योंकि तुम देख सकते हो लगातार जो प्रबंध किया गया तो जो कोई भुखण भाणा इतों ना जाए, ये भगवंत मान का कहना। भाई जी कदों तो लगे हुए हैं? असं कल तो लगे हुए हैं बीर जी, पूरे वधिया जच के काम कर रहे हैं, पूरी तन मन ला के सेवा कर रहे हैं जी, तो पूरा वधिया सानू माण है साढ़े बाई ते भी वधिया विकास कर रहा है, पिंड दे वधिया सारा कुछ हो रहा है जी। पर हुण कह रहे हैं कि हुण सीएम बनाओ, तुसीं किवें देखदे होगे? तुसीं फ्री आए हो, किराए ते आए हो जां रहे? नहीं जी, सेवा च, सेवा च साढ़े पिंड नगर के पिंड दे विचों बहुत बंदे आए हैं, गड्डियां भर के आईयां ने जी, सब सेवा दे विच लगे हुई ने जी। बाई दे पिंड तो बाई दे पिंड तो है जी, सतौज बाई दे पिंड तो सेवा दे विच आए हुए हैं जी, होर भी लागे संगत आई हुई है बहुत जी, असी सारा नगर तन मन ला के सेवा कर रहे हैं पूरी बाई की, जे जे बाई ने साडा रोशन नौ किया साडे पिंड का, असी बहुत बहुत धन्यवाद करते हैं बाई का। तुम देखिए कि किस तरह जोड़े वर्कर ने वो जो लगातार लगे हुए ने, बाई जी किमें देखते हो? क्योंकि बड़े पद्धर से वर्कर ने जोड़े वो मान साहब की कोठी के अगे आना शुरू होए ने, पर कह रहे हैं कि सीएम चेहरे का ऐलान किया जाए जल्द। अज देखते हैं कि अज माहौल होर थोड़ा जा बदलवा नज़र आ रहा, ब्याह वर्गा माहौल नज़र आ रहा, क्योंकि कितने हलवाई चढ़े ने, पकौड़े बन रहे। सीएम का लोगों के भगवंत मान साहब नू सीएम देखने का इन्ना उत्साह है भी लोग वो तो मीह के भी ज़्यादा तो ज़्यादा लोग पहुँच रहे हैं, उसका करके सारा कुछ मतलब बाई वालों पहला रह गई सी कुछ कमियां लंगर पानी दी अज तैयार कराया जा रहा है, लोग भगवंत मान साहब नू सीएम देखना चाहते हैं, क्योंकि भगवंत मान साहब ही हैं जेडे 2014 तो लेके पार्टी नू उपर तक लिजाण लई सिर तोड़ मेहनत की हैगी, भगवंत मान साहब नहीं की हैगी, लोग भगवंत मान नू ही सीएम देखना चाहते हैं। तो नहीं लगता कि कितने कितने भगवंत मान नाराज चल रहे हैं, पार्टी तो दूरी बना रखी है, पर लेकिन जोड़े वर्कर ने हुण पिंडां दे विच लगातार जां शहरां दे विच मीटिंगां दा दौर चल पिया कि सीएम चेहरे वालों नाम ऐलाना जाए, पर लेकिन पार्टी कई होर चेहरों जोड़ी खबर आ रही अंदर खाते कि होर चेहरों हजे लभ रही है, तो तुम्हें की लगता? पार्टी भी असी कह रहे सारे वर्करां का भी यही है कि भी भगवंत मान ही सीएम लाया जाए, क्योंकि पार्टी हजे आने वाले समय के कोई 10-20 दिन तिकर ऐलान कर सकती है, तो इस करके ही लोग इधर न आ रहे हैं सीएम साहब भगवंत मान साहब न मिलने लिए आ रहे हैं लोग इस करके। बिल्कुल, सब तौर पर तुम देखिए क्योंकि भगवंत मान के घर के बाहर जिहड़ियां रौनक ने जिहड़ियां इस समय कह सकते लगिया हुई ने, क्योंकि भावें कि भगवंत मान वालों चुप्पी साधी हुई है, वो कुछ बोल नहीं रहे, उन्होंने वालों किया गया, तुम देख सकते हो कि लगातार जोड़े वर्कर ने उत्थे आके जो काम काज वो कर रहे हैं, क्योंकि लगातार मंग यही उठ रही है कि भगवंत मान को सीएम चेहरे वालों ऐलाना जाए, पर लेकिन देखना होगा कि हुण हाईकमान की फैसला करती है, क्योंकि एक तरह का कह सकते हैं सख्ती प्रदर्शन जिहड़ा वो हुंदा होया नज़र आ रहा है। आम आदमी पार्टी में भगवंत मान को सीएम चेहरे वजों ऐलान के लिए वर्कर उन्होंने घर के बाहर इकट्ठे हुए हैं, तुम देख सकते हो बड़ी गिनती के वर्कर मौजूद ने, पर भगवंत मान बाहर आए हैं अपने घर तो बाहर, वो वर्करां नू संबोधन कर रहे हैं, तुम देख सकते हो गलबात करने की कोशिश करेंगे किस तरह की जी गलबात भगवंत मान साहब जी कर रहे हैं। देखो सीएम का कॉमन मैन होना चाहिए सी, पहला हुंदा सी, कोई जमाना सी, बुजुर्गों तो मैं सुने कि जेडे पंजाब दे सीएम होंदे सी वो आई एक गड्डी च आउंदे सीगे ते आके ठोके वो इदां ही आउंदे सीगे, आके अंबैसडर गड्डी हुंदी सी जां फीएट हुंदी सी उस वेले ते कल्ले ही हुंदे सी, ते पिप्पल थले ताश खेडदे बजुर्गों कोले बह के आराम नाल मंजे ते पग ला के रख के ते चाह पीण लग जांदे सी, हाँ भी दसो भाई की हाल चाल है थोड़े इलाके दा, इदां दे भी रहे ने।
पर उदू बाद जिहड़े बन गए कि जनता नू नेड़े ही नहीं लगन देना, जनता की गल ही नहीं सुननी, वो तो चलो मतलब जिहड़े तो मौजूदा ने तो हो गए, जिहड़े हजे बने भी नहीं डिप्टी सीएम ही रहे ने उन्होंने सड़क से तुरन से लोगों के डांगा पै रही ने, उन्होंने सड़क से तुरन से लोगों के पानी दछड़ा हो रही ने, उन्हों की राखी करना इन्ना जरूरी नहीं है जिन्ना पंजाब के लोगों की राखी करना जरूरी है, जिन्ना पंजाब के लोगों के हकों की राखी करना जरूरी है। एक बंदे की राखी लई तुसीं की सुखबीर बादल जानदा उहदी राखी करना किन्ना कि जरूरी है यार, एडा काहदा खतरा है भाई उहनूं, जे उहनूं इन्ना ही खतरा कोई होर काम कर ला भाई सो इन्हां दे सारे टब्बर ते ही मैनूं लगदा उन्नी पुलिस लगी हुई है जिन्नी अद्धे पंजाब नूं दे थाणियां च नहीं होणी। मान साहब वर्कर पहुंचे ने वड्डी गिनती च सीएम चेहरा, मैं वर्करां नाल ही गल कर रहा जी। सो इस करके मैं थोनों ये कहना चाहुंदा तुहाडा प्यार सत्कार मैनूं कह दिंदे ने कहिंदे कौन ने जिहड़े आए ने आ भी पुछणगे कौन ने, कौन ने जी? ये उह ने जिहड़े आपदे पल्लों आपदे मोटरसाइकलां च तेल पवा के पंजाब च मेरी गड्डी मूहरे मोटरसाइकिल ला के ढींडसियां नूं भूंदड़ां नूं भट्ठड़ां नूं केवल ढिल्लों नूं बजिंदर सिंगलियां नूं हराउंदे ने उह ने। इस करके मैं संबोधन करना आया सी क्योंकि शायद टाइम लग जाता कई बार, सो मैं अटेंड करदा सारयां नूं, मैं अटेंड करूँगा, मिलूँगा, गलबात सुनूँगा, नोट करांगे और तुहाडे सुझाव शिकवे सारे, क्योंकि देखो परिवारां दे विच भी कई बार हो जांदियां ने तलखियां, पर जदों लाणेदार बहिंदा है सारे परिवार नाल तों गलबात नाल सारियां गल्लां जिहड़ियां उह ठीक हो जांदियां ने। तुहाडे जज्बातां दी मैं कदर करदा, तुहाडियां भावनावां दी मैं कदर करदा, ते मैं इह वी कहना कि मैनू जो मर्जी कह लो पर जिन्ना चिर मैनू राजनीति च हो गया जिथे मैं जाना पंजाब के कोने कोने च जिन्ना प्यार तुसी दिन्ने हो मैं ये कहना कि मैं कदे भी जिंदगी च तुहाडे तो बड़ा नहीं हो सकता। मान साहब वर्कर कह रहे ने करो निकलो तुहाडे नाल, सो बहुत बहुत मेहरबानी, बहुत बहुत मेहरबानी, इनकलाब इनकलाब मेहरबानी। लोग मिलने आए मान साहब, किस तरह इंतजाम कर रहे हैं इन्होंने, कितना के इंतजाम कर रहे हैं? रोटी पानी दा, चाह दा, समोसियां दा, ब्रेड दा, इंतजाम कर रहे हैं। लोग पहुंचे हैं पर इक्को मंग कर रहे हैं कि मैनूं प्यार कर दिया जी, मेरे घर आए ने। बिल्कुल इह सन भगवंत मान जी ने साफ तौर पर कहना कि जिहड़े लोग उरे आए ने उन्हां सत्कार बनता है कि उन्हां दा ओह मान सन्मान करन उन्हां दा, क्योंकि उन्होंने लिए खाण पीन का प्रबंध किया गया। भगवंत मान पहली बार मीडिया के कह सकते सामने आए हैं, लोगों के नाल मिले ने, क्योंकि लोग आवाज़ कर रहे आवाज़ उठा रहे हैं कि भगवंत मान सी एम चेहरे वजो एलाना जाए, तो भगवंत मान कितना कितने एक संदेश जोड़ा वो देंदे हुए नज़र आए हैं हाईकमांड में कि जोड़े इन्ने लोग ने नाल ने जोड़ी देरी हो रही है कितना कितने आम आदमी पार्टी के सी एम चेहरे को लेकर खासकर भगवंत मान के नाम को एलान लैके एक बड़ा जोड़ा कह सकते हैं विशाल इकट्ठ जोड़ा मैं घर के बाहर मौजूद है, इकट्ठे हुए ने लोग पंजाब के कोने कोने तो जोड़े ये लोग आए हैं तो लोग आवाज़ उठा रहे हैं कि भगवंत मान को सी एम के चेहरे वजों एलाना जाए। भगवंत मान जब संबोधन कर रहे थे उन्होंने सामने भी जोड़ा भगवंत मान पंजाब का सी एम आम आदमी पार्टी सी एम चेहरा के जो नारे लगातार लगते रहे। भगवंत मान वालों एक पोस्ट साझी की गई सी कि जेडे ये उपमकड़ ने जेडे ने मेरे हर दुख के सुख के साथ दिता जिन्होंने मैंने इन्ना कुछ मान बख्शिया, पर लेकिन पार्टी के सी एम चेहरे का ऐलान नहीं हो रहा पर लगातार पिंडां दे विच शहरां दे विच मीटिंगां दौर जारी आ ते अज भगवंत मान के घर के बाहर भी वड्डी गिणती च पंजाब के कोने कोने तों बरकरार ने, पहलां की कहना चाहुंगे? ਭੰਬੱਕੜ ਤਾਂ ਨੋ ਡਾਊਟ ਜੀ, ਪੰਜਾਬ ਦੇ ਜਿੰਨੇ ਵਲੰਟੀਅਰ ਨੇ ਸਾਰੇ ਭਗਵੰਤ ਮਾਨ ਦੇ ਜਿਵੇਂ ਉਹ ਬੱਲਬ ਹੁੰਦਾ ਸਾਰੇ ਉਹਦੇ ਦੁਆਲੇ ਘੁੰਮਦੇ ਨੇ, ਔਰ ਪੰਜਾਬ ਦਾ ਭੰਬੱਕੜ ਇਹ ਹੈ ਜਿਹੜਾ ਦਿੱਲੀ ਜਾ ਕੇ ਬੋਲਦਾ ਅਕਾਲੀਆਂ ਦੇ ਖਿਲਾਫ਼ ਕਾਂਗਰਸੀ ਦੇ ਖਿਲਾਫ਼ ਖੁੱਲ੍ਹ ਕੇ ਲੋਕਾਂ ਨੂੰ ਬੋਲਣ ਲਾ ਤਾ, ਅੱਜ ਮਜ਼ਾਕ ਦੇ ਪਾਤਰ ਬਣਾ ਕੇ ਰੱਖਤੇ ਇੱਕੋ ਇੱਕ ਚਿਹਰਾ ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਜਿਹੜਾ ਇਨਸਾਨ ਜਦੋਂ ਬਾਹਰ ਨਿਕਲ ਗਿਆ ਆ ਤੁਸੀਂ ਦੇਖ ਰਹੇ ਹੋ ਕਿਵੇਂ ਵਹੀਰਾਂ ਇੱਧਰ ਨੂੰ ਆ ਰਹੀਆਂ ਨੇ
ਤਾਂ ਪੰਜਾਬ ਦਾ ਮਾਹੌਲ ਹੀ ਚੇਂਜ ਹੋ ਜਾਊਗਾ, ਕੋਈ ਦੂਜਾ ਆਪਸ਼ਨ ਹੀ ਨਹੀਂ ਹੈ। ਤੁਹਾਨੂੰ ਲੱਗਦਾ ਨਹੀਂ ਕਿ ਜਿਵੇਂ ਕਿ ਹੁਣ ਦੂਸਰੀਆਂ ਜਿਹੜੀਆਂ ਪਾਰਟੀਆਂ ਨੇ, ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਦੂਸਰੀਆਂ ਉਹ ਸਰਗਰਮ ਹੋ ਰਹੀਆਂ ਨੇ, ਪਰ ਲੇਕਿਨ ਆਮ ਆਦਮੀ ਪਾਰਟੀ ਥੋੜ੍ਹਾ ਕਹਿ ਸਕਦੇ ਹਾਂ ਡਿਲੇਅ ਕਰ ਰਹੀ ਆ। ਸੀ ਐੱਮ ਚੀਰੇ ਦਾ ਐਲਾਨ ਨਹੀਂ ਹੋ ਰਿਹਾ, ਭਗਵੰਤ ਮਾਨ ਆਪਣੇ ਘਰ ਦੇ ਵਿੱਚ ਚੁੱਪ ਬੈਠੇ ਨੇ, ਸਿਰਫ ਵਰਕਰਾਂ ਦੇ ਨਾਲ ਮਿਲਣੀਆਂ ਨੇ। ਇਹ ਉਹੀ ਗੱਲ ਆ ਗਈ ਜੀ, ਅਸੀਂ ਨਾ ਮਤਲਬ ਪਹਿਲਾਂ ਵੀ ਕਹਿ ਕੇ ਹਟੇ ਹਾਂ, ਬਰਨਾਲੇ ਬਹੁਤ ਵੱਡਾ ਜ਼ਿਲ੍ਹੇ ਪੱਧਰ ਦਾ ਅਸੀਂ ਪ੍ਰੋਗਰਾਮ ਉਲੀਕਿਆ ਸੀ ਪੰਜਾਬ ਦੇ ਵਿੱਚ, ਮੇਰੇ ਖਿਆਲ ਪਹਿਲਾ ਜ਼ਿਲ੍ਹਾ ਬਰਨਾਲਾ ਜਿੱਥੇ ਮਾਨ ਸਾਹਿਬ ਦੇ, ਕਿਉਂਕਿ ਜਿਹੜਾ ਬੰਦਾ ਪੰਜਾਬ ਲਈ ਬੋਲਦਾ, ਪੰਜਾਬ ਲਈ ਪਿਛਲੇ ਲਗਾਤਾਰ ਲੰਬੇ ਸਮੇਂ ਤੋਂ ਬੋਲ ਰਿਹਾ, ਮੈਨੂੰ ਲੱਗਦਾ ਕਿ ਸਾਨੂੰ ਪੰਜਾਬੀ ਕਹਾਉਣ ਦਾ ਕੋਈ ਹੱਕ ਨਹੀਂ ਜੇ ਅਸੀਂ ਅੱਜ ਉਸ ਬੰਦੇ ਲਈ ਨਾ ਬੋਲੇ ਜਦੋਂ ਉਸ ਬੰਦੇ ਨੂੰ ਬੈਕਫੁੱਟ 'ਤੇ ਧੱਕਿਆ ਜਾ ਰਿਹਾ। ਅੱਛਾ, ਕਿਸ ਤਰ੍ਹਾਂ ਦਾ ਮੈਸੇਜ ਦਿੱਤਾ ਜਾ ਰਿਹਾ ਹਾਈ ਕਮਾਂਡ ਨੂੰ, ਕਿਉਂਕਿ ਵੱਡੀ ਗਿਣਤੀ 'ਚ ਵਰਕਰ ਇਸ ਜਗ੍ਹਾ ਦੇ ਉੱਪਰ ਇਕੱਠੇ ਹੋ ਰਹੇ ਨੇ, ਕਿਹਾ ਜਾ ਰਿਹਾ ਕਿ ਸੀਐਮ ਚੀਰੇ ਦਾ ਐਲਾਨ ਜਲਦੀ ਕਰੋ? ਮੈਸੇਜ ਇਹੀ ਹੈ ਜੀ, ਅਸੀਂ ਤਾਂ ਸਮਝਦੇ ਹਾਂ ਸਭ ਤੋਂ ਵੱਡੀ ਹਾਈ ਕਮਾਂਡ ਹੈ ਨਾ ਜਿਹੜੀ, ਉਹ ਨੀਲੀ ਛਤਰੀ ਵਾਲਾ, ਅਤੇ ਉਹ ਵੀ ਕਹਿੰਦਾ ਕਿ ਸੰਗਤ ਸਭ ਤੋਂ ਵੱਡੀ ਹੁੰਦੀ ਹੈ, ਦੇਰੀ ਹੁੰਦੀ ਹੈ। ਹਾਂਜੀ, ਦੇਰੀ ਹੁੰਦੀ ਹੈ ਅਗਰ ਐਲਾਨ ਦੇ ਵਿੱਚ, ਕਿਉਂਕਿ ਕਈ ਕੈਸਲ ਇਹ ਵੀ ਲਗਾਈਆਂ ਜਾ ਰਹੇ ਕਿ ਪਾਰਟੀ ਹੋਰ ਚਿਹਰਾ ਲੱਭ ਰਹੀ ਹੈ। ਨਹੀਂ, ਹੋਰ ਚਿਹਰਾ ਲੱਭ ਕੇ ਤਾਂ ਫਿਰ ਟੋਟਲੀ ਨੁਕਸਾਨ ਹੋਣਾ। ਸਾਰੇ ਵਲੰਟੀਅਰਾਂ ਨੇ, ਸਾਰੇ ਅਹੁਦੇਦਾਰਾਂ ਨੇ ਬਹੁਤ ਵੱਡੀ ਗਿਣਤੀ 'ਚ ਪਹਿਲਾਂ ਵੀ ਕਹਿ ਇੱਥੇ ਵੀ ਕਹਿ ਰਹੇ ਨੇ ਕਿ ਅਸੀਂ ਘਰਾਂ 'ਚ ਬਹਿ ਜਾਣਾ। ਦੇਖ ਲਓ, ਤੁਹਾਡਾ ਕੀ ਨਾਮ ਹੈ? ਡਾਕਟਰ ਸੁਖਚੈਨ ਸਿੰਘ ਜੀ। ਕਿੱਥੋਂ ਆਇਆ ਸਰ? ਪਿੰਡ ਧੂਰਕੋਟ, ਹਲਕਾ ਭਦੌੜ। ਭਦੌੜ ਤੋਂ ਆਏ ਹੋ ਕਿ ਅੱਜ ਦੇਖ ਰਹੇ ਹਾਂ ਕਿ ਵੱਡੀ ਗਿਣਤੀ 'ਚ ਲੋਕ ਆ ਰਹੇ ਨੇ, ਪਰ ਅੱਜ ਉਹਨਾਂ ਦੇ ਘਰ ਦੇ ਬਾਹਰ ਇਸ ਤਰ੍ਹਾਂ ਦਾ ਇੰਨਾ ਇਕੱਠ ਹੈ ਕਿ ਹਲਵਾਈ ਤੱਕ ਲਾਉਣਾ ਪੈ ਚੁੱਕਿਆ ਉਹਨਾਂ ਨੂੰ। ਉਹਨਾਂ ਨੇ ਕਿਹਾ ਕਿ ਇਹ ਮੇਰੀ ਜਿੰਦ ਜਾਨ ਨੇ, ਪਰ ਤੁਸੀਂ ਕਿਵੇਂ ਦੇਖਦੇ ਹੋ ਕਿ ਦੇਰੀ ਕਿਉਂ ਹੋ ਰਹੀ ਆ, ਕਿਉਂ ਅਣਗੌਲਿਆ ਕੀਤਾ ਜਾ ਰਿਹਾ? ਇਹੀ ਲੱਗ ਰਿਹਾ ਵਰਕਰ ਚੁੱਪ ਚੁਪੀਤੇ ਜਾ ਕੇ ਕੈਮਰੇ ਸਾਹਮਣੇ ਨਹੀਂ ਆ ਕੇ ਕੁਝ ਕਹਿ ਰਹੇ, ਤਾਂ ਉਹ ਕਹਿ ਰਹੇ ਨੇ ਕਿ ਕੇਜਰੀਵਾਲ ਨੁਕਸਾਨ ਕਰ ਰਹੇ ਨੇ ਪਾਰਟੀ ਦਾ ਦੇਰੀ ਕਰਕੇ, ਇਹ ਅੰਦਰ ਖਾਤੇ ਗੱਲਾਂ ਚੱਲ ਰਹੀਆਂ ਨੇ। ਦੇਰੀ ਉਹ ਉਹਨਾਂ ਦੀ ਸੋਚ ਹੈ ਜੀ, ਕਰਦਿਆਂ ਨਾ ਕਰਦਿਆਂ, ਪਰ ਸਾਡੇ ਵੱਲੋਂ ਕੋਈ ਦੇਰੀ ਨਹੀਂ, ਅਸਤਾਹ ਖੜੀਆਂ ਰੈਡੀਆਂ। ਤੁਸੀਂ ਤਾਂ ਰੈਡੀ ਹੋ, ਪਰ ਤੁਹਾਡਾ ਜਿਹਦੇ ਲਈ ਤੁਸੀਂ ਆਏ ਹੋ ਉਹ ਘਰ ਦੇ ਵਿੱਚ ਚੁੱਪ ਬੈਠਾ? ਉਹ ਆਪੇ ਉੱਠਣਗੇ ਜਦੋਂ ਅਸੀਂ ਉਹਨਾਂ ਨੂੰ ਆ ਕੇ, ਉਹਨਾਂ ਨੂੰ ਪਤਾ ਲੱਗਿਆ ਵੀ ਸਾਡੇ ਵਲੰਟੀਅਰ ਬਾਰ ਦੇ ਵਿੱਚ ਸਾਨੂੰ ਚਾਹ ਰਹੇ ਨੇ, ਕੁਛ ਤਾਂ ਕਰਨਗੇ। ਕਿਵੇਂ ਜਗਾਉਣ ਆਇਓ, ਕੀ ਕਹਿਣਾ? ਅੱਜ ਤਾਂ ਕਹਿਣਾ ਆ ਜੀ, ਅਸੀਂ ਤੁਹਾਡੇ ਨਾਲ ਹਾਂ। ਅਤੇ ਦੂਸਰੀ ਗੱਲ, ਮੈਂ ਬੇਨਤੀ ਹਾਈਕਮਾਂਡ ਨੂੰ ਵੀ ਕਰ ਦਿੰਦਾ, ਇਹਨਾਂ ਬਿਨਾਂ, ਇਸ ਚਿਹਰੇ ਬਿਨਾਂ ਸਾਰਾ ਕੁਝ ਉਦੀ ਖਤਮ ਹੋ ਜੂ, ਸਾਡਾ ਭੁਲੇਖੇ 'ਚ ਨਾ ਰਹਿ ਜਾਣ ਵੀ ਕਿਤੇ ਵੀ, ਬਲਕਿ ਇਹ ਸਾਡਾ ਜੇ ਲੀਡਰ ਵੱਟਾਂ 'ਤੇ ਤੁਰਨ ਲਾਏ ਨੇ, ਭਗਵੰਤ ਮਾਨ ਨੇ ਤੁਰਨ ਲਾਏ ਨੇ, ਜੇ ਛੋਟੇ ਛੋਟੇ ਗਰੀਬਾਂ ਦੇ ਬੱਚਿਆਂ ਦੇ ਨੱਕ ਪੂੰਝਣ ਲਾਏ ਜਾਂਦੇ ਨਾ ਲੀਡਰ, ਲੇਡੀਜ਼ ਲੀਡਰ ਲਾਈਆਂ ਨੇ, ਇਹਨਾਂ ਨੇ ਲਾਏ ਨੇ, ਜੇ ਪਿੰਡਾਂ ਦੇ ਵਿੱਚ ਅਸੀਂ ਘੇਰ ਕੇ ਸਵਾਲ ਕਰਦੇ ਹਾਂ, ਇਹਨਾਂ ਨੇ ਲਾਏ ਨੇ, ਪੰਜਾਬ ਇਹਨਾਂ ਦਾ ਦੇਣ ਕਿੱਥੋਂ ਦੇ ਦੂਗਾ? ਲਾਉਣਾ ਉਹਨਾਂ ਨੂੰ ਇਹੀ ਪੈਣਾ, ਹੋਰ ਕੋਈ ਸਾਡੇ ਕੋਲ ਚਿਹਰਾ ਨਹੀਂ। ਪਰ ਬਦਲਵਾਂ ਚਿਹਰਾ ਮਿਲ ਜਾਂਦਾ ਹੈ ਹੀ ਨਹੀਂ, ਕੋਈ ਹੈ ਨਹੀਂ, ਵੋਟ ਪਾ ਛੱਡਾਂਗੇ, ਘਰੇ ਬਹਿ ਜਾਂਗੇ, ਬਸ ਕਿਵੇਂ ਬੈਠਣ ਦੇ ਦੇਣਗੇ ਸਾਨੂੰ? ਲੱਖਾਂ ਲੱਖਾਂ ਕੀ, ਅਸੀਂ 50-70 ਲੱਖ ਤੋਂ ਉੱਤੇ ਇਹਨਾਂ ਦੇ ਵਰਕਰਾਂ ਸੀ, ਕਿਵੇਂ ਬੈਠਣ ਦੇ ਦੇਣਗੇ? ਪਾਲ ਸਿੰਘ ਖਹਿਰਾ ਕੁਛ ਸਮਾਂ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਹਿੱਸਾ ਰਹੇ ਨੇ, ਪਰ ਉਹ ਕਹਿੰਦੇ ਨੇ ਕਿ ਜਦੋਂ ਗੁਰਦਾਸਪੁਰ ਅਰਵਿੰਦ ਕੇਜਰੀਵਾਲ ਆਏ ਨੇ, ਭਗਵੰਤ ਮਾਨ ਨਾਲ ਬੈਠੇ ਰਹੇ ਸੀ, ਪਰ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਸਿੱਖ ਸੀਐਮ ਜਿਹੜਾ ਦੇਣਗੇ, ਤਾਂ ਭਗਵੰਤ ਮਾਨ ਦਾ ਮਜ਼ਾਕ ਉਡਾਇਆ, ਉਹ ਇਹ ਗੱਲਾਂ ਕਹਿ ਰਹੇ ਨੇ। ਕਿਉਂਕਿ ਅਗਰ ਇਹ ਚੀਜ਼ਾਂ ਦੇਰੀ ਹੋ ਰਹੀ ਆ, ਤਾਂਹੀਓ ਤਾਂ ਜਿਹੜੇ ਤੁਹਾਡੇ ਕਦੇ ਸਾਥੀ ਹੋ ਕੇ ਵਿਰੋਧੀ ਹੋਏ ਨੇ, ਤਾਂਹੀਓ ਉਹ ਸਵਾਲ ਖੜੇ ਕਰ ਰਹੇ। ਨੱਚਦਿਆਂ ਦੀਆਂ ਸਿੱਠਣੀਆਂ, ਲੜਦਿਆਂ ਦੇ ਮਿਹਣੇ। ਜਦੋਂ ਸੁਖਪਾਲ ਖਹਿਰਾ ਐਲ ਓ ਪੀ ਦੇ ਅਪੋਜਿਸ਼ਨ ਪਾਰਟੀ ਦੇ ਬਣਾਏ ਪ੍ਰਧਾਨ ਬਣਾਏ ਸੀਗੇ, ਉਹ ਤਾਂ ਇਹ ਬਹੁਤ ਚੰਗੇ ਸੀਗੇ, ਅੱਜ ਉਹ ਦੂਰ ਹੋ ਗਏ ਪਾਰਟੀ। ਖਹਿਰਾ ਸਾਹਿਬ, ਮੈਂ ਬੇਨਤੀ ਕਰੂੰਗਾ, ਬੜੇ ਤੱਥਾਂ ਨਾਲ ਗੱਲਾਂ ਕਰਦੇ ਨੇ, ਪਰ ਇੱਥੇ ਤੱਥਾਂ 'ਚੋਂ ਮਾਰ ਖਾ ਰਹੇ ਨੇ। ਖਹਿਰਾ ਨਹੀਂ ਖਿਲਾਰਾ, ਉਹਨਾਂ ਨਾ ਬਣ ਜਾਣਾ, ਕਿਉਂਕਿ ਜਿੱਥੇ ਜਾਂਦੇ ਉੱਥੇ ਭਚਾਲ ਪਾ ਲੈਂਦੇ ਆ, ਉਹਨਾਂ ਦੀ ਗੱਲ ਦਾ ਅਸੀਂ ਕੁਝ ਕੀ ਨਹੀਂ ਕਰਦੇ, ਅਸੀਂ ਉਹਨਾਂ ਦੀ ਗੱਲ ਨੂੰ ਇੱਧਰ ਲੈ ਕੰਨ ਪਾਉਂਦੇ, ਇੱਧਰ ਕੱਢਦੇ ਹਾਂ, ਨੋ ਟੈਨਸ਼ਨ। ਤੁਹਾਨੂੰ ਲੱਗਦਾ ਨਹੀਂ ਕਿ ਦੂਸਰੇ ਵੱਡੀਆਂ ਪਾਰਟੀਆਂ, ਕਾਂਗਰਸ ਅਤੇ ਅਕਾਲੀ ਦਲ, ਉਹਨਾਂ ਦੇ ਸੀ ਐੱਮ ਚਿਹਰੇ ਲਗਭਗ ਤੈਅ ਨੇ, ਉਹਨਾਂ ਦੇ ਮੁਕਾਬਲੇ ਮੈਦਾਨ ਦੇ ਵਿੱਚ ਉਤਰਨਾ ਕਿਵੇਂ ਦੇਖਦੇ ਹੋ? ਕਿਉਂਕਿ ਅਸੀਂ, ਸਾਡੀ ਪਾਰਟੀ ਤਾਂ 2014 'ਚ ਆਈ, ਅਸੀਂ 7 ਸਾਲਾਂ 'ਚ ਵਕਤ ਪਾਤਾ, ਉਹ 70-70 ਸਾਲ ਪੁਰਾਣੀਆਂ ਉਹ ਨੇ, ਅਸੀਂ 7 ਸਾਲਾਂ 'ਚ ਉਹਨਾਂ ਨੂੰ ਪਿੱਛੇ ਛੱਡ ਰਹੇ ਹਾਂ, ਸਾਨੂੰ 6 ਮਹੀਨੇ ਤੁਸੀਂ ਦੇਖੇ ਤਾਂ ਸਹੀ, ਕਿਹੜੇ ਨਾਲ ਨੌ ਸੋਣ ਦਿਓ, ਭਮੱਕਣ ਵਾਲੀ ਕਿਹੜੀ ਗੱਲ ਹੈ, ਭਮੱਕਣ ਉਡਾ ਦਿਆਂਗੇ ਉਹਨਾਂ ਵਾਲੇ ਤਾਂ। ਮੈਂ ਸਾਫ਼ ਸ਼ਬਦਾਂ 'ਚ ਅਗਰ ਮੈਂ ਇਹ ਪੁੱਛਣਾ ਚਾਹੁੰਦਾ ਕਿ ਅਗਰ ਪਾਰਟੀ ਦੇਰੀ ਕਰ ਰਹੀ ਹੈ, ਕਿਉਂਕਿ ਅੰਦਾਜ਼ਾ ਲਗਾਇਆ ਜਾ ਰਿਹਾ ਕਿ 8 ਤੋਂ ਲੈ ਕੇ 10 ਸਤੰਬਰ ਤੱਕ ਐਲਾਨ ਹੋ ਸਕਦਾ ਹੈਗਾ, ਨਾਮ ਦਾ ਹੋ ਸਕਦਾ, ਅਗਰ ਜਿਵੇਂ ਤੁਸੀਂ ਵਰਕਰ ਉਰੇ ਆ ਰਹੇ ਨੇ, ਤਾਂ ਅਗਰ ਦੇਰੀ ਹੁੰਦੀ ਆ ਤਾਂ ਉਸ ਤੋਂ ਬਾਅਦ ਕਿਸ ਤਰ੍ਹਾਂ ਦਾ ਅਗਲਾ ਐਕਸ਼ਨ ਕੀ ਹੈ, ਵਰਕਰ ਕੀ ਚਾਹੁੰਦਾ, ਮਤਲਬ ਕਿ ਜਿਵੇਂ ਮੈਂ ਸਾਫ਼ ਸ਼ਬਦਾਂ ਪੁੱਛੂੰਗਾ ਕਿ ਕਈ ਵਰਕਰ ਕਹਿ ਰਹੇ ਨੇ ਕਿ ਅਸੀਂ ਤਾਂ ਘਰੇ ਬੈਠ ਜਾਂਗੇ, ਅਸੀਂ ਪਾਰਟੀ ਨਾਲ ਨਹੀਂ ਚੱਲਾਂਗੇ, ਜੇ ਅਗਰ ਇੱਦਾਂ ਹੁੰਦਾ? ਮੈਨੂੰ ਇੰਨਾ ਯਕੀਨ ਹੈ, ਮਾਨ ਸਾਹਿਬ ਨਾ ਸਾਨੂੰ ਘਰੇ ਬੈਠਣ ਦੇਣ, ਨਾ ਸਾਨੂੰ ਟਿਕਣ ਦੇਣ, ਇਹਨਾਂ ਨਾਲ ਅਸੀਂ ਸੇਵਾ ਕਰਦੇ ਆ ਰਹੇ ਹਾਂ ਪੰਜਾਬ ਦੀ, ਇਹ ਸਾਡੀ ਸੇਵਾਵਾਂ ਸਾਡੀਆਂ ਸਾਰਿਆਂ ਦੀਆਂ ਜ਼ਰੂਰ ਲੈਣਗੇ, ਬੜੇ ਸੋਰਸ ਪਏ ਨੇ, ਪਰ ਉਹ ਮੈਂ ਕੁਛ ਕਹਿ ਨਹੀਂ ਸਕਦਾ, ਐਂ ਕਰ ਲੈਣਾ ਇਹ ਕਰ ਲੈਣਾ, ਮੈਂ ਇਹਨਾਂ ਨੂੰ ਕੋਈ ਸਲਾਹ ਦੇਣ ਵਾਲਾ ਨਹੀਂ, ਸਲਾਹਕਾਰ ਨਹੀਂ ਹੈਗਾ ਇਹਨਾਂ ਦਾ, ਮੈਂ ਇਹਨਾਂ ਦਾ ਵਲੰਟੀਅਰ ਹਾਂ, ਕੱਟੜ ਵਲੰਟੀਅਰ ਹਾਂ, ਸਾਰੇ ਕੱਟੜ ਵਲੰਟੀਅਰ ਨੇ ਜਿੰਨੇ ਵੇਰ ਫਿਰਦੇ ਆ, ਇਹਨਾਂ ਦੇ ਸਲਾਹਕਾਰ ਨੇ,
ਅਸੀਂ ਬੜਬੜ ਤੋਂ ਜੀ, ਲੋਕ ਸਭਾ ਹਲਕਾ ਬਰਨਾਲਾ ਤੋਂ। ਕੀ ਕਹਿੰਦੇ ਮਾਹੌਲ ਦੇਖਿਆ ਤੁਸੀਂ ਨੇ ਉਰੇ, ਕਿਸ ਤਰ੍ਹਾਂ ਦਾ ਬਣ ਰਿਹਾ ਹੈਗਾ ਮਾਹੌਲ? ਜੇ ਸਾਡੇ ਜੇ ਸੀ ਐਮ ਭਗਵੰਤ ਮਾਨ ਨੂੰ ਬਣਾਉਂਦੇ ਆ ਤਾਂ ਠੀਕ ਹੈ, ਨਹੀਂ ਅਸੀਂ ਵਰਕਰ ਸਾਰੇ ਆਪੋ ਆਪਦੇ ਘਰੇ ਬਹਿ ਜਾਵਾਂਗੇ। ਇਹੀ ਬੇਨਤੀ ਹੈ ਕੇਜਰੀਵਾਲ ਸਾਹਿਬ ਨੂੰ ਵੀ ਡਿਕਟੇਟਰਸ਼ਿਪ ਛੱਡ ਕੇ ਸਾਡੀਆਂ ਭਾਵਨਾਵਾਂ ਦੀ ਕਦਰ ਕਰਨ। ਬਸ ਇਹੀ। ਬਿਲਕੁਲ, ਕੁਛ ਹੋਰ ਨੌਜਵਾਨ ਨੇ ਉਹ ਵੀ ਆਏ ਨੇ ਭਾਅ ਜੀ, ਕਿੱਥੋਂ ਆਏ ਤੁਸੀਂ? ਅਸੀਂ ਪਠਾਨਕੋਟ ਤੋਂ ਆਏ ਜੀ। ਸਵੇਰੇ 5 ਵਜੇ ਮਤਲਬ ਚੱਲੇ ਸੀਗੇ, ਸਿਰਫ ਇਸੇ ਕਾਰਨ ਕਿ ਪੰਜਾਬ ਦਾ ਜੋ ਹਾਲ ਹੈ ਇਸ ਵੇਲੇ ਇਹ ਬਹੁਤ ਹੀ ਮੰਦਾ ਆ। ਆਮ ਆਦਮੀ ਪਾਰਟੀ ਇਹਨਾਂ ਦੀ ਤਰ੍ਹਾਂ ਹੁਸ਼ਿਆਰ ਤਾਂ ਨਹੀਂ, ਐਕਸਪੀਰੀਅੰਸ ਵੀ ਘੱਟ ਹੈ, ਲੇਕਿਨ ਇਹ ਹੈ ਕਿ 7-8 ਸਾਲ ਦੇ ਵਿੱਚ ਜੋ ਆਮ ਆਦਮੀ ਪਾਰਟੀ ਨੇ ਕਰਤਾ ਨਾ, ਇਹਨਾਂ ਕੋਲ 75 ਸਾਲਾਂ 'ਚ ਹੋਇਆ ਨਹੀਂ। ਅੱਛਾ, ਮਾਨ ਸਾਹਿਬ ਲਈ ਕੀ ਲੈ ਕੇ ਆਏ ਹੋ ਅਤੇ ਉਹਨਾਂ ਨੂੰ ਕੀ ਕਹਿਣ ਜਾ ਰਹੇ ਹੋ? ਮਿਲੋਗੇ ਤਾਂ ਮੀਟਿੰਗ ਹੋਏਗੀ ਤਾਂ? ਬਿਲਕੁਲ, ਅਸੀਂ ਆਪਣੇ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਪੁਆ ਦੇ ਜੋ ਮਤਲਬ ਵੀ ਮੌਜੂਦਾ ਹਾਲਾਤ ਨੇ, ਜੋ ਲੋਕਾਂ ਦੀ ਆਵਾਜ਼ ਹੈ ਕਿ ਸਾਡੇ CM ਸਿਰਫ ਤੇ ਸਿਰਫ ਭਗਵੰਤ ਮਾਨ ਜਿਨ੍ਹਾਂ ਨੇ ਪਾਰਟੀ ਨੂੰ ਜ਼ਮੀਨ ਤੋਂ ਚੁੱਕ ਕੇ ਮਤਲਬ ਇੱਥੋਂ ਤੱਕ ਪਹੁੰਚਾਇਆ ਕਿ ਅੱਜ ਮਤਲਬ ਵੀ ਸਾਰੇ ਲੋਕ ਮਤਲਬ ਵੀ ਚਾਹੁੰਦੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ 2022 'ਚ, ਜੋ ਗਲਤੀਆਂ 2017 ਦੇ ਵਿੱਚ ਕੀਤੀਆਂ ਨੇ ਉਹ 2022 ਦੇ ਵਿੱਚ ਨਾ ਆਉਣ। ਭਗਵੰਤ ਮਾਨ ਲਵੇ ਜੰਮੋਗੇ, ਤੁਹਾਡੀ ਮੀਟਿੰਗ ਹੋਏਗੀ ਤਾਂ ਉਸ ਤੋਂ ਬਾਅਦ ਉਹ ਚੁੱਪ ਬੈਠੇ ਨੇ, ਕੋਈ ਗਤੀਵਿਧੀਆਂ ਦੇ ਵਿੱਚ ਨਜ਼ਰ ਨਹੀਂ ਆ ਰਹੇ ਪਾਰਟੀ ਦੀਆਂ 'ਚ, ਸਿਰਫ ਵਰਕਰਾਂ ਨੂੰ ਮਿਲ ਰਹੇ, ਸਿਰਫ ਆਪਦੇ ਚਾਹੁਣ ਵਾਲਿਆਂ ਨੂੰ ਮਿਲ ਰਹੇ ਨੇ? ਬਿਲਕੁਲ ਜੀ ਬਿਲਕੁਲ, ਦੇਖੋ ਅਸੀਂ ਉਹਨਾਂ ਨਾਲ ਦਿਲੋਂ ਚੱਲਦੇ ਹਾਂ ਕਿਉਂਕਿ ਉਹਨਾਂ ਨੇ ਪੰਜਾਬ ਦੇ ਹਰੇਕ ਵਰਕਰ ਨੂੰ, ਹਰੇਕ ਵੋਟਰ ਨੂੰ ਇਹ ਦੱਸਿਆ ਕਿ ਪੰਜਾਬ ਦੇ MP ਕੋਲ, ਪੰਜਾਬ ਦੇ MLA ਕੋਲ ਕੀ ਕੁਛ ਪਾਵਰਾਂ ਹੁੰਦੀਆਂ ਨੇ, ਕੀ ਕੁਛ ਉਹਨਾਂ ਕੋਲ ਅਥਾਰਟੀ ਹੁੰਦੀ ਹੈ, ਕਿੰਨੀ ਉਹ ਮਤਲਬ ਵੀ ਗਰਾਂਟ ਸਾਰਾ ਕੁਛ ਜੋ ਵੇਰਵਾ ਉਹਨਾਂ ਨੇ ਲੋਕ। ਅਗਰ ਪਾਰਟੀ ਦੇਰੀ ਕਰ ਜਾਂਦੀ ਹੈ, ਜਿਵੇਂ ਕਈ ਵਰਕਰ ਕਹਿ ਰਹੇ ਨੇ ਕਿ ਅਗਰ ਭਗਵੰਤ ਮਾਨ ਨੂੰ ਸੀਮ ਚਿਹਰੇ ਵੱਲੋਂ ਐਲਾਨ ਨਹੀਂ ਕੀਤਾ ਜਾਂਦਾ ਤਾਂ ਜਾਂ ਤਾਂ ਉਹ ਘਰ ਬੈਠ ਜਾਣਗੇ ਜਾਂ ਪਾਰਟੀ ਨੂੰ ਅਲਵਿਦਾ ਕਹਿ ਦੇਣਗੇ, ਤੁਹਾਡਾ ਕੀ ਸਟੈਂਡ ਆ? ਮੈਂ ਕਹਿੰਦਾ ਜੀ, ਲਗਭਗ ਅੱਜ ਦੀ ਜੇ ਗੱਲ ਕਰੀਏ ਤਾਂ 100 'ਚੋਂ 100 ਜਿਹੜੇ ਵਰਕਰ ਨੇ ਪੂਰੇ ਪੰਜਾਬ ਦੇ ਸਾਰੇ ਭਗਵੰਤ ਮਾਨ ਬਾਈ ਦੇ ਨਾਲ ਆ। ਸਿਰਫ ਕਿਉਂ? ਕਿਉਂਕਿ ਭਗਵੰਤ ਮਾਨ ਬਾਈ ਦਿਲੋਂ ਸਾਫ਼ ਬੰਦਾ ਬਿਲਕੁਲ। ਔਰ ਦੇਖੋ, ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਇੱਕ ਸਾਰਾ ਆਪਣਾ ਕਰੀਅਰ ਖਰਾਬ ਕਰਕੇ ਲੋਕਾਂ ਦੀ ਸੇਵਾ ਕਰ ਰਿਹਾ, ਇਸ ਤੋਂ ਵੱਡੀ ਗੱਲ ਨਹੀਂ ਹੋ ਸਕਦੀ ਜੀ। ਇਹਨਾਂ ਦੂਸਰੀਆਂ ਪਾਰਟੀਆਂ ਦੇ ਲੀਡਰ ਜਿਹੜੇ ਆ ਇਹ ਸਿਰਫ ਤੇ ਸਿਰਫ ਆਪਣੇ ਘਰ ਹੀ ਭਰ ਰਹੇ ਆ, ਹੋਰ ਇਸ ਤੋਂ ਇਲਾਵਾ ਇਹਨਾਂ ਕੋਲ ਕੁਛ ਨਹੀਂ ਹੈਗਾ ਜੀ। ਬਿਲਕੁਲ, ਸਾਫ਼ ਤੌਰ 'ਤੇ ਤੁਸੀਂ ਦੇਖਿਆ ਕਿ ਕੱਲ੍ਹ ਤੋਂ ਲਗਾਤਾਰ ਭਗਵੰਤ ਮਾਨ ਦੇ ਘਰ ਦੇ ਬਾਹਰ ਉਹਨਾਂ ਦੇ ਚਾਹੁਣ ਵਾਲਿਆਂ ਦਾ ਜਾਂ ਕਹਿ ਸਕਦੇ ਹਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ, ਜਿਹੜੇ ਭਗਵੰਤ ਮਾਨ ਦੇ ਸਮਰਥਕ ਨੇ, ਉਹਨਾਂ ਦਾ ਤਾਂਤਾ ਲੱਗਿਆ ਹੋਇਆ ਹੈਗਾ। ਵੱਡੀ ਗਿਣਤੀ 'ਚ ਮੰਗ ਸਿਰਫ ਇਹ ਕੀਤੀ ਜਾ ਰਹੀ ਹੈ ਕਿ ਪਾਰਟੀ ਜਲਦ ਤੋਂ ਜਲਦ CM ਚਿਹਰੇ ਦਾ ਐਲਾਨ ਭਗਵੰਤ ਮਾਨ ਦੇ ਨਾਮ ਦੇ ਨਾਲ ਕਰਨ। ਅਗਰ ਉਹ ਨਹੀਂ ਕਰਦੇ ਤਾਂ ਸਾਫ਼ ਤੌਰ 'ਤੇ ਕਿਹਾ ਗਿਆ ਪਾਰਟੀ ਨੁਕਸਾਨ ਦੇ ਵਿੱਚ ਜਾਊਗੀ। ਵਰਕਰ ਇੱਥੋਂ ਕਹਿ ਚੁੱਕੇ ਨੇ ਕਿ ਉਹ ਘਰੇ ਬੈਠ ਜਾਣਗੇ, ਪਾਰਟੀ ਦਾ ਹਿੱਸਾ ਨਹੀਂ ਰਹਿਣਗੇ, ਕਿਉਂਕਿ ਜੇ ਅੱਜ ਦੂਸਰੇ ਲੀਡਰ ਸੜਕਾਂ ਦੇ ਉੱਪਰ ਨੇ, ਗਰਾਊਂਡ ਲੈਵਲ 'ਤੇ ਨੇ, ਲੋਕਾਂ ਦੇ ਘਰਾਂ ਤੱਕ ਗਏ ਨੇ, ਤਾਂ ਉਹ ਸਿਰਫ ਭਗਵੰਤ ਮਾਨ ਦੀ ਦੇਣ ਹੈ। ਹੁਣ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਦੇ ਵਿੱਚ CM ਚਿਹਰੇ ਨੂੰ ਲੈ ਕੇ ਜਿਹੜਾ ਚੱਲ ਰਿਹਾ ਇਹ ਖਾਨਾ ਜੰਗੀ ਆ ਕਦੋਂ ਤੱਕ ਜਾਰੀ ਰਹੇਗੀ। ਕੈਮਰਾਮੈਨ ਬਲਬੀਰ ਦੇ ਨਾਲ ਵਿੱਕੀ ਪੁੱਟ, ਲਿਵਿੰਗ ਇੰਡੀਆ, ਸੰਗਰੂਰ।